6:30 ਵੱਜ ਗਏ ਜੀ ਸਵੇਰ ਦੇ, ਅਤੇ ਬਾਹਰ ਦਾ ਮੌਸਮ ਦੇਖਦੇ ਹਾਂ ਅੱਜ ਕਿੱਦਾਂ ਦਾ ਹੈ। ਬਾਹਰ ਦਾ ਮੌਸਮ ਹੋਇਆ ਪਿਆ ਬਹੁਤ ਜ਼ਿਆਦਾ ਠੰਡਾ। ਉਹ ਭਾਈ ਧੁੰਦ ਦੇਖ ਰਹੇ ਹੋ, ਆਓ ਜੀਰੋ ਘਾਟਾ ਖੇਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਸ਼ਾਂਤ ਹੋਇਆ ਪਿਆ ਰੋਡ। ਬੰਦ ਕਰੋ ਭਾਈ, ਬਹੁਤ ਠੰਡ ਲੱਗ ਰਹੀ ਹੈ। ਹੈਲੋ ਗਾਇਸ, ਗੁੱਡ ਮਾਰਨਿੰਗ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡੇ ਸਾਰਿਆਂ ਦੇ। ਸਵੇਰ ਦੇ 6:30 ਹੋ ਗਏ ਆ ਔਰ ਬਾਹਰ ਇੰਨੀ ਠੰਡ ਹੈ ਨਾ, ਅੱਜ ਇੰਨੀ ਧੁੰਦ ਹੈ, ਸ਼ੀਸ਼ਿਆਂ 'ਤੇ ਪੂਰੀ ਐਂ ਪੂਰੀ ਫੋਗ ਜੀ ਜੰਮੀ ਪਈ ਹੈ। ਅਤੇ ਅੱਜ ਸਾਡਾ ਪਲੈਨ ਹੈ ਜੀ ਦਿੱਲੀ ਤੋਂ ਬਾਹਰ ਜਾਣ ਦਾ। ਬਾਈਕ 'ਤੇ ਜਾਵਾਂਗੇ ਆਪਣੀ ਲਾਡੋ 'ਤੇ, ਗੋਗੀ ਬਾਈ ਅਤੇ ਮੈਂ ਚੱਲਾਂਗੇ ਦਿੱਲੀਓਂ ਬਾਹਰ। ਅਤੇ ਅੱਜ ਤੁਹਾਨੂੰ ਆਪਾਂ ਇੱਕ ਇਤਿਹਾਸਿਕ ਸਥਾਨ 'ਤੇ ਦਰਸ਼ਨ ਕਰਾਵਾਂਗੇ, ਠੀਕ ਹੈ ਜੀ। ਅਤੇ ਮੈਂ ਜਾਵਾਂਗਾ ਹੁਣ ਇਸ਼ਨਾਨ ਕਰਨ, ਇਸ਼ਨਾਨ ਕਰਕੇ ਤਿਆਰ ਹੋ ਕੇ ਤੁਹਾਨੂੰ ਮਿਲਦੇ ਹਾਂ। ਗੋਗੀ ਬਾਈ ਦਾ ਵੀ ਫੋਨ ਆ ਗਿਆ, ਉਹ ਵੀ ਤਿਆਰ ਹੋ ਗਿਆ ਅਤੇ ਉਹਨੇ ਮੇਰੇ ਵੱਲ ਹੀ ਆ ਜਾਣਾ। ਅਤੇ ਆਪਾਂ ਚੱਲਦੇ ਹਾਂ ਦੋਨੋਂ ਅਤੇ ਤੁਹਾਨੂੰ ਇਸ ਸਥਾਨ ਦੇ ਦਰਸ਼ਨ ਕਰਾਵਾਂਗੇ। ਪਹਿਲੇ ਨਹਾ ਕੇ ਆਉਂਦਾ, ਤਿਆਰ ਹੋ ਕੇ ਮਿਲਦਾ ਫਿਰ ਤੁਹਾਨੂੰ। ਓਕੇ ਚਲੋ ਜੀ ਚੱਲਦੇ ਹਾਂ ਫਿਰ। ਗੋਗੀ ਬਾਈ ਥੱਲੇ ਆ ਗਿਆ, ਬਾਈ ਕੋਈ ਕੱਢੀ ਹੈ, ਫਿਰ ਚੱਲਦੇ ਹਾਂ ਤੁਹਾਨੂੰ ਅੱਜ ਦਰਸ਼ਨ ਕਰਾ ਕੇ ਲਿਆਉਂਦੇ ਹਾਂ ਆਪਾਂ। ਠੰਡ ਬੜੀ ਹੈ ਪਰ ਬਾਈ ਨਜ਼ਾਰੇ ਆ ਜਾਣੇ ਆ। ਪਹਿਲੇ ਤਾਂ ਬਾਈਕ ਕੱਢਣ ਨੂੰ ਥੋੜ੍ਹੀ ਮੁਸੀਬਤ ਪੈ ਜਾਣੀ ਹੈ, ਆਹ ਸਕੂਟੀ ਹਟਾਉਣੀ ਪੈਣੀ ਹੈ, ਫਿਰ ਆਪਣੀ ਬਾਈਕ ਕਮਰੇ 'ਚੋਂ ਕੱਢਾਂਗੇ। ਓਹੋ ਹੋ ਭਾਅ ਜੀ ਸਾਡੇ ਕਿੱਥੇ ਆ? ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ। ਕੱਢੀਏ ਬਾਈਕ ਆਪਣੀ, ਹੈ ਹਾਂਜੀ ਭਾਅ ਜੀ, ਫਿਰ ਚੱਲੀਏ ਘੁੰਮ ਫਿਰ ਕੇ ਆਈਏ। ਧੁੰਦ ਜੰਮਗੀ ਚਸ਼ਮੇ 'ਤੇ ਮੇਰੇ। ਉਹ ਭਾਈ ਬਹੁਤ ਠੰਡ ਹੈ, ਪੈਕ ਅਸੀਂ ਪੂਰੇ ਹੋ ਗਏ, ਹੁਣ ਗਲਵਸ ਹੋਰ ਪਾ ਲਾਂਗੇ ਆਪਾਂ, ਗਲਵਸ ਵੀ ਪੈ ਜਾਣਗੇ ਫਿਰ ਬਚਾਂਗੇ ਥੋੜ੍ਹਾ ਜਿਹਾ ਠੰਡ ਤੋਂ। ਚਲੋ ਜੀ ਚੱਲਦੇ ਹਾਂ ਫਿਰ, ਆ ਬਹਿ ਗਏ ਲਾਡੋ 'ਤੇ, ਸਟਾਰਟ ਹੋ ਗਈ ਲਾਡੋ ਆਪਣੀ, ਆ ਹੋ ਗਈ ਸਟਾਰਟ। ਚਲੋ ਵੱਜ ਕੇ ਜੇ ਕਾਰੇ ਵਜਾਵੇ, ਨਿਆਰੇ ਲਾਵੇ, ਕਲਕੀ ਧਰ ਪਾਤਸ਼ਾਹ ਜੀ ਨੂੰ ਪਾਵੇ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹਾ ਹਾ ਹਾ ਹਾ, ਮੈਂ ਗਲਵਸ ਤੇ ਪਾਏ ਨੀ, ਗਲਵਸ ਪਾਣੇ ਪੈਣਗੇ ਹਲੋ, ਕੋਈ ਨੀ ਪਾਉਂਦੇ ਹਾਂ ਹੁਣੇ, ਥੋੜ੍ਹਾ ਜਿਹਾ ਬਾਹਰ ਨਿਕਲ ਜਾਈਏ ਫਿਰ ਪਾਉਂਦੇ ਹਾਂ। ਯਾਰ ਇੱਕ ਚਸ਼ਮਾ ਪਰੇਸ਼ਾਨ ਕਰ ਰਿਹਾ ਮੈਨੂੰ ਯਾਰ, ਧੁੰਦ ਲੰਮੀ ਜਾਂਦੀ ਹੈ ਚਸ਼ਮਾ ਦੇ। ਨਾਸ਼ਤਾ ਪਾਣੀ ਆਪਾਂ ਨਾ ਕੁਛ ਨੀ ਕੀਤਾ, ਤੇ ਦੇਖਾਂਗੇ ਕਿ ਰਸਤੇ 'ਚ ਅਗਰ ਮਿਲਿਆ ਤੇ ਨਾਸ਼ਤਾ ਜ਼ਰੂਰ ਕਰਾਂਗੇ, ਨਹੀਂ ਤੇ ਖਾਲੀ ਢਿੱਡ ਥੋੜ੍ਹਾ ਇੰਨਾ ਦੂਰ ਜਾਣਾ ਨਾ, ਉਹ ਵੀ ਦਿੱਕਤ ਵਾਲੀ ਗੱਲ ਹੈ। ਇੱਥੋਂ ਪਏਗਾ ਸਾਡੇ ਘਰ ਤੋਂ 120 ਕਿਲੋਮੀਟਰ ਦੇ ਆਸ ਪਾਸ, 120 ਕਿਲੋਮੀਟਰ ਸਾਨੂੰ ਲੱਗ ਜਾਣਗੇ, ਦੋ ਤੋਂ ਢਾਈ ਘੰਟੇ ਲੱਗ ਜਾਣਗੇ ਕਮ ਸੇ ਕਮ, ਅਗਰ ਕੋਈ ਜਾਮ ਨਾ ਮਿਲਿਆ ਜਾਂ ਰਸਤਾ ਖਰਾਬ ਨਾ ਮਿਲਿਆ, ਕਿਉਂਕਿ ਮੇਰਠ ਵਾਲੀ ਸਾਈਡ ਦਾ ਰਸਤਾ ਜ਼ਿਆਦਾਤਰ ਖਰਾਬ ਹੀ ਰਹਿੰਦਾ, ਮੈਟਰੋ ਦਾ ਕੰਮ ਚੱਲ ਰਿਹਾ ਉਸ ਸਾਈਡ। ਆ ਗਈ ਰੈਡ ਲਾਈਟ ਤੋਂ ਆਪਾਂ ਹੋ ਜਾਵਾਂਗੇ ਲੈਫਟ। ਪੈਟਰੋਲ ਕੱਢ ਕੇ ਚੱਲ ਰਿਹਾ, ਆਪਾਂ ਰੁਕ ਗਏ ਹਾਂ ਹੁਣ ਸ਼ਿਵ ਫੈਮਿਲੀ ਢਾਬਾ, ਅਤੇ ਕੌਫੀ ਪੀਵਾਂਗੇ ਇੱਥੇ ਅਤੇ ਨਾਲ
कुछ खाने नाश्ते में, क्योंकि घरों आप 6 बजे उठे हुए थी, तैयार श्यार हुए, उस बाद आप कुछ खाधा पीता ही नहीं है ना, तो सीधा असं निकल गए। तो हूँ साढ़ा जोड़ा 70 किलोमीटर का सफ़र है वह हो चुका है, थोड़ी जी धुंद है वह घट होनी चालू हो गई है, मौसम जोड़ा खुल गया, नहीं तो रस्ते धुंद बड़ी सी, मैं कहना नज़ारे से पूरे। तो हूँ आप कॉफ़ी का ऑर्डर दें, तो परौंठा वगैरह जो नाश्ते पानी कुछ मिलता है वधिया वो करते हैं, तो चलते हैं अंदर न सीटिंग ते बन्ने। चलो जी आ रही अपनी सीटिंग, तो इतने लग्या हो हीटर, तो सानू सब तो वधिया चीज़ यह लगी कि इतने हीटर है, तो आप हीटर नाल हाथ भी सेक सकते हैं और आराम नाल हीटर के कोल बह सकते हैं। की होया है कुछ तो हो हाथ धो के आयो नज़ारे आ गए, पानी बड़ा ठंडा भरा वा और पानी गिला भी बड़ा इतने, तो साढ़े उधर तो सुखा होंगे। ओहो बहुत ठंडा भाई, ग्लव्स भी सुखा लो अपने, गिले हो पे थोड़े थोड़े, सारा कुछ सुखाना पेगा। मैं हूँ यदा नाम बोलागा तो तुम सारे हसना ना, यह है कुल्लड़, तो कुल्लड़ पिज़्ज़ा तो बहुत मशहूर है, तो साढ़े को आ गई है कुल्लड़ कॉफ़ी, हाथ में ना फड़ी भी नहीं जा रही, हाथ कंब रहा, तो आप कुल्लड़ कॉफ़ी का इंजॉय करते हैं हीटर के नाल बैठ के। धीरे धीरे चलांगे, हां 11 बजे तक आराम नाल पहुंचांगे, अज अपने को पूरा दिन है, निकले हैं ते महाराज के दर्शन करके आने हैं। ओहो आ जा भी परौंठे भी लिया फटाफट, परौंठे का ऑर्डर देता सी, आलू वाले परौंठे, आलू प्याज है ना, आलू प्याज के परौंठे, आलू वाले परौंठे अचार, ते नाल इन्होंने स्पेशल इधर की चटनी दिती है और परौंठा देखो क्या पीसीस करके दिते इन्हें वधिया तरीके नाल, गरम गरम परौंठा है, तो आप ना शक लईए, गलबात असी बचो करांगे गोगी भाई दे नाल। भाई कॉफी ते परौंठे, परौंठे दे नाल जिहड़ी चटनी दिती ना भाई, मैं कहना नज़ारे वाली, मैं पंजाब रोड से भी इन्ने घर परौंठे खाधे, पर चटनी कोई नहीं दिंदा, अचार दे दिंदे सारे, बहुत टेस्टी बंदे दा, बहुत टेस्टी स्वाद सीगा, मज़ा आ गया सानू इत्थे खा के यार परौंठे, ते हुण बाकी दा सफ़र है जिहड़ा मेरे कहना परौंठे दे भरोसे कट जाणा अपना, ठीक है, ते चलदे आपां, मिलदे आ हुण तुहानू रस्ते च। पैकिंग ग्लव्स आ भाई वाले ग्लव्स ज़्यादा काम कर गए, मेरे वाले जिहड़े सी ना जिहड़े मैं फेरे गए सीगा मतलब 5 मिनट ही ठंडे हो गए थे, अंदर थोड़ी फारवर जी लगी हुई है, थोड़ा जहा वधिया काम करना, और आओ चलिए फिर आ जाओ, आ जाओ चलिए देखो भाई साहब, लेट्स गो। ओ खाना कुछ धुंद तो हले ही बहुत है ना, देखो कि धुंद है यार, पर चलो कोई ना अपना सफर कर जाएगा, हम थोड़ी जी गर्मी आ रही काफी जी, सानू वार दिता गया है जंगलों के अंदर, तुहानू पता ही है फिर गूगल मैप साडे किन्ने महान है, तो हाईवे तो असं आ चुके कुछ अंदर नू, जिहड़ा लंगर छकन आउंदा भूमियां दी कथा सुणदा, जिहड़ा एक बारी कथा सुन ले ओह मुड़ के मिस नहीं करदा, सतगुरां दे वचन ओह सुणन आ जांदा, एदां करदिआं करदिआं भूमियां ਕਾਲੂ ਗੱਜ ਕੇ ਜੇ ਕਰ ਜਾਵੇ ਨਿਹਾਲ ਹੋ ਜਾਵੇ ਭਾਈ ਧਰਮ ਸਿੰਘ ਜੀ ਨੂੰ ਭਾਵੇ, ਸਤਿ ਸ੍ਰੀ ਅਕਾਲ ਕਰੋ ਜੀ ਦਰਸ਼ਨ, ਗੁਰਦੁਆਰਾ ਜਨਮ ਸਥਾਨ ਭਾਈ ਧਰਮ ਸਿੰਘ ਜੀ ਦਾ ਸਥਾਨ 'ਤੇ ਪਹੁੰਚ ਗਏ ਹਾਂ ਜੀ, ਆ ਜਿਹੜੀ ਹੈ ਨਵੀਂ ਇਮਾਰਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਜੀ ਨੂੰ ਲੈ ਕੇ ਆਇਆ ਗੁਰਦੁਆਰਾ 5 ਪਿਆਰੇ ਭਾਈ ਧਰਮ ਸਿੰਘ ਜੀ ਦੇ ਜਨਮ ਸਥਾਨ 'ਤੇ, ਜੋ ਕਿ ਸਹਿਪੁਰ ਹਸਨਾਪੁਰ ਮੇਰਠ ਦੇ ਕੋਲ ਪੈਂਦਾ, ਇਸ ਗੁਰਦੁਆਰੇ ਇਸ ਸਥਾਨ 'ਤੇ ਭਾਈ ਧਰਮ ਸਿੰਘ ਜੀ ਦਾ ਜਨਮ ਹੋਇਆ, 5 ਪਿਆਰਿਆਂ ਵਿੱਚੋਂ 1 ਪਿਆਰੇ ਭਾਈ ਧਰਮ ਸਿੰਘ ਜੀ ਹੋਏ ਹੈ, ਜਿਸ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਅਤੇ ਚਲੋ ਆਪ ਜੀ ਨੂੰ ਪੂਰੇ ਅੰਦਰੋਂ ਦਰਸ਼ਨ ਕਰਾਉਂਦੇ ਹਾਂ। चलो जी आप जी ने दर्शन कराने हैं।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਸਥਾਨ ਹੈ ਜੀ ਜਿੱਥੇ ਭਾਈ ਧਰਮ ਸਿੰਘ ਜੀ ਦਾ ਜਨਮ ਹੋਇਆ। ਹਲੇ ਵੀ ਜਿਹੜੇ ਗੇਟ ਹੈ ਉਸੀ ਟਾਈਮ ਦੇ ਪੁਰਾਤਨ ਗੇਟ ਹੈ, ਤੇ ਉੱਪਰ ਤੁਸੀਂ ਦੇਖ ਸਕਦੇ ਹੋ ਇਹ ਸਾਰੀ ਜਿਹੜੀ ਬਿਲਡਿੰਗ ਦੇ ਉੱਪਰ ਹਲੇ ਇਮਾਰਤ ਹੋਈ ਹੈ ਇਹ ਸਾਰੀ ਪੁਰਾਣੀ ਹੈ, ਤੇ ਇਹ ਗੇਟ ਵਗੈਰਾ ਸਾਰਾ ਪੁਰਾਣਾ, ਤੇ ਇਹ ਕਮਰਾ ਹਲੇ ਵੀ ਉਸੀ ਤਰ੍ਹਾਂ ਸਾਂਭ ਕੇ ਰੱਖਿਆ ਹੋਇਆ, ਬਸ ਟੈਲਾਂ ਵਗੈਰਾ ਲੱਗ ਗਈਆਂ ਨੇ ਵਾਸਤੇ। ਲਓ ਜੀ ਇੱਥੇ ਸਾਨੂੰ ਇੱਕ ਬਾਬਾ ਜੀ ਮਿਲ ਗਏ, ਤੇ ਓਮਕਾਰ ਸਿੰਘ ਜੀ ਹੱਥ ਦੇਖ ਰਹੇ ਹੈ। और भाई एजुकेशन अब आपने तो है नहीं, पढ़ लिया तू इसका पढ़ना था, तेरे हाथ में एक रेखा बन रही बहुत बढ़िया, फिर रेखा बन रही तेरे हाथ में। बेटे एक बात और बता दू सच्ची, तेरे हाथ में चक्र है, तेरे पौरों में जैसा मेरा उठे में वो भारे रहे उसके धन के, खर्चा बहुत करता है वो, ज्यादा खर्चा घड़ा हो उसका, लेकिन पैसे की कमी नहीं है, जहां भी रहोगे घर भरा रहेगा, लिख लो नोट कर लो भाई, तुम्हारे पोरों में चक्र है, चक्र और शंख होते हैं इनमें। अच्छा, जिसके हाथ में चक्र होगा, गुरु नानक देव के हाथ में चक्र बाणी में पढ़ लियो, गोविंद सिंह के हाथ में चक्र है, और ये है संत जो हुआ मुख्यमंत्री आदित्य, इसके हाथ में चक्र है, मोदी के हाथ में चक्र है, तो ये जिसके हाथ में चक्र है पौरवों में पौ वाले धन के कभी रहने की, कभी भी लिख लियो, लिख कर धन लियो कोई दारी में। अच्छा सही है बेटे, बच्चे तो तीन होंगे तेरे, तीन बच्चे होंगे भाई भाई अभी तक आ रहा हूँ जी, तीन बच्चे याद आऊंगा जब भी होगा। अच्छा, होगा तो है ही कदी। अच्छा जी, तीन बच्चे होंगे तेरे। अच्छा, पहले ही बता रहा, लिख कर धर लिए कहीं। ठीक है जी, आ जाओ चलिए। हाँ जी, हुण आपां कर ले दर्शन, ਅਤੇ ਹੁਣ ਜਾ ਰਹੇ ਹਾਂ ਅਸੀਂ ਨਾਨਕਸਰ ਵਾਲਿਆਂ ਦੇ ਡੇਰੇ 'ਤੇ, ਅਤੇ ਗੁਰਦੁਆਰਾ ਸਾਹਿਬ ਇੱਧਰ ਬਣਿਆ ਹੋਇਆ, ਅਤੇ 200 meters ਪੈਦਲ ਚੱਲ ਕੇ ਅਤੇ ਨਾਨਕਸਰ ਦਾ ਡੇਰਾ ਹੈਗਾ ਇੱਕ, ਉੱਥੇ ਲੰਗਰ ਪ੍ਰਸ਼ਾਦਾ ਚਾਹ ਪਾਣੀ ਜੋ ਛਕਣਾ ਹੁੰਦਾ ਉੱਥੇ ਮਿਲਦਾ, ਅਤੇ ਚੱਲਦੇ ਹਾਂ ਉੱਥੇ, ਤੁਹਾਨੂੰ ਉੱਥੇ ਵੀ ਦਿਖਾਉਂਦੇ ਹਾਂ ਉੱਥੇ ਕੀ ਚੀਜ਼ ਆ, ਅਤੇ ਉੱਥੇ ਲੰਗਰ ਪਾਣੀ ਛੱਕ ਕੇ ਜੋ ਵੀ ਚਾਹ ਪਾਣੀ ਪੀਣਾ ਗੋਗੀ ਬਾਈ ਵਗੈਰਾ ਨੇ ਕਰਦੇ ਹਾਂ ਫਿਰ ਆਪਾਂ। ਵੈਸੇ ਇੱਕ ਹੋਰ 500 meters ਦੀ ਦੂਰੀ 'ਤੇ ਇੱਕ ਚੀਜ਼ ਹੋਰ ਵੀ ਹੈ, ਉਹ ਕੀ ਆ, ਉੱਥੇ ਸਰੋਵਰ ਵੀ ਬਣਿਆ ਹੋਇਆ, ਇੱਕ ਜਗ੍ਹਾ ਹੋਰ ਹੈ ਗੁਰਦੁਆਰੇ ਸਾਹਿਬ ਦੀ, ਪਿੰਡ ਵਿੱਚ 2-3 ਜਗ੍ਹਾ ਹੈਗੀਆਂ ਨੇ ਜਿਹੜੀਆਂ ਗੁਰੂ ਘਰ ਦੀਆਂ ਨੇ, ਪਰ ਇੱਥੇ ਸੰਗਤ ਜਿਹੜੀ ਆ ਉਹ ਬੜੀ ਘੱਟ ਹੈ, ਨੋਰਮਲ ਸੰਗਤ ਜਿਹੜੀ ਹੁੰਦੀ ਹੈ ਨਾ ਗੁਰੂ ਘਰ 'ਚ ਉਹ ਬਹੁਤ ਘੱਟ ਹੈ, ਇੱਥੇ ਜਿਵੇਂ ਜੋੜ ਮੇਲੇ ਹੁੰਦੇ ਆ, ਸੰਗਰਾਂਦ 'ਤੇ ਹੋ ਗਿਆ, ਪੂਰਵਮਾਸ਼ੀ 'ਤੇ ਹੋ ਗਿਆ, ਤਾਂ ਬੜੀ ਸੰਗਤ ਹੁੰਦੀ ਹੈ ਇੱਥੇ। ਅਤੇ ਹੁਣ ਪਹਿਲੇ ਡੇਰੇ ਚੱਲਦੇ ਹਾਂ, ਚਾਹ ਪਾਣੀ ਛੱਕਦੇ ਹਾਂ, ਮੌਸਮ ਥੋੜ੍ਹਾ ਥੋੜ੍ਹਾ ਖੁੱਲ੍ਹ ਗਿਆ, ਅਤੇ ਧੁੱਪ ਆ ਗਈ ਹੈ ਥੋੜ੍ਹੀ ਥੋੜ੍ਹੀ, ਥੋੜ੍ਹਾ ਆਰਾਮ ਮਿਲ ਗਿਆ, ਨਹੀਂ ਤਾਂ ਸਵੇਰ ਤੋਂ ਤਾਂ ਬੜੀ ਠੰਡ ਸੀਗੀ। ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ, ਉਹ ਤੁਸੀਂ ਦੇਖ ਸਕਦੇ ਹੋ ਉੱਧਰ, ਅਤੇ ਉੱਥੋਂ 200 meters 'ਤੇ ਇੱਧਰ ਕਾਰ ਸੇਵਾ ਵਾਲਿਆਂ ਦਾ, ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲੇ ਦਿੱਲੀ, ਉਹਨਾਂ ਦੀ ਜਗ੍ਹਾ ਜੀ। ਇੱਥੇ ਹੁਣ ਗੱਫੇ ਲਾਉਂਦੇ ਹਾਂ, ਇੱਕ ਵਾਰ ਅਸੀਂ ਰਹੇ ਸੀ ਇੱਥੇ, ਪਤਾ ਰਾਤ ਉੱਪਰ ਇੱਕ ਰਾਤ ਰਹਿ ਕੇ ਵੀ ਗਏ ਸੀ ਅਸੀਂ ਇੱਕ ਵਾਰ। ਮਾਈ ਫੇਵਰੇਟ ਸੋਇਆਬੀਨ ਦੀ ਬੜੀ ਅਤੇ ਨਾਲ ਚੋਲ। ਇਹ ਆ ਗਿਆ ਜੀ ਆਪਣੇ ਲਈ ਦੁੱਧ, ਗੋਗੀ ਬਾਈ ਪੀਂਦੇ ਚਾਹ, ਆਪਾਂ ਚਾਹ ਪੀਂਦੇ ਨਹੀਂ, ਅਤੇ ਸਾਡੇ ਲਈ ਬਾਬਾ ਜੀ ਨੇ ਸਪੈਸ਼ਲ ਦੁੱਧ ਗਰਮ ਕੀਤਾ, ਇੱਕ ਗਲਾਸ ਪੂਰਾ ਭਰ ਕੇ। ਅਕਾਲ, ਬਾਈ ਧੁੱਪ ਆ ਗਈ ਆ, ਹੁਣ ਘਰ ਜਾਣ ਦਾ ਮਨ ਨਹੀਂ ਕਰ ਰਿਹਾ ਸਾਡਾ, ਮੈਂ ਤਾਂ ਇੱਥੇ ਲੰਮਾ ਪੈ ਗਿਆ ਮੰਜੇ 'ਤੇ। ਗੋਗੀ ਬਾਈ ਜੀ ਸਵੇਰੇ ਇੰਨੀ ਧੁੰਦ, ਮਤਲਬ ਸਮਝ ਲਓ 10 ਵਜੇ ਤੱਕ ਸਾਨੂੰ ਧੁੰਦ ਮਿਲੀ ਆ,
ਤੇ ਮੌਸਮ ਇੰਨਾ ਠੰਡਾ ਹੋਇਆ ਪਿਆ ਸੀ ਬਹੁਤ ਜ਼ਿਆਦਾ, ਆਹ ਗੁਣ ਆ ਗਿਆ ਅਤੇ ਹੁਣ ਜਾ ਕੇ ਥੋੜ੍ਹਾ ਜਿਹਾ ਆਰਾਮ ਆਇਆ, ਥੋੜ੍ਹੀ ਧੁੱਪ ਆਈ ਹੈ। ਸੂਰਜ ਦੇਵਤਾ ਦਾ ਸ਼ੁਕਰਾਨਾ ਬਹੁਤ ਬਹੁਤ ਕਿ ਆਏ ਅਤੇ ਸਾਨੂੰ ਥੋੜ੍ਹੀ ਤਸੱਲੀ ਹੋਈ ਹੈ। ਹੁਣ 5-10 ਮਿੰਟ ਲੰਮੇ ਪੈ ਰਹੇ ਹਾਂ ਆਪਾਂ, ਫਿਰ ਉਹਦੇ ਬਾਅਦ ਤੁਰਦੇ ਹਾਂ ਬਾਈਕ 'ਤੇ। ਠੀਕ ਹੈ, ਫਿਰ ਮਿਲਦੇ ਹਾਂ ਤੁਹਾਨੂੰ ਅਸੀਂ ਰਸਤੇ ਵਿੱਚ। ਚਲੋ ਖਾਲਸਾ ਜੀ, ਆ ਜਾਓ, ਹੋ ਗਈ ਨੀਂਦ ਪੂਰੀ, ਆ ਜਾਓ ਆ ਜਾਓ ਆ ਜਾਓ, ਚਲੀਏ ਚਲੋ ਚੱਲਦੇ ਹਾਂ। ਨਹੀਂ ਤਾਂ ਇਹਨੇ ਸਾਨੂੰ ਧੁੱਪ ਨੇ ਨਾ ਆਰਾਮ ਤਾਂ ਬੜਾ ਦੇਣਾ, ਪਰ ਅਸੀਂ ਲੇਟੇ ਤਾਂ ਲੇਟੇ ਹੀ ਰਹਿ ਜਾਵਾਂਗੇ, ਨਿਕਲਾਂਗੇ ਨਹੀਂ ਘਰ। ਚਲੋ ਹੈ, ਨਹੀਂ ਉੱਠਣ ਦਾ ਮਨ ਕਰੇਗਾ ਹੀ ਨਹੀਂ ਬਾਬਾ ਜੀ, 5-10 ਮਿੰਟ ਲੇਟ ਗਏ ਬਹੁਤ ਹੈ, ਇਸ ਤੋਂ ਜ਼ਿਆਦਾ ਕੁਛ ਨਹੀਂ ਕਰਨਾ ਹੁਣ ਆਪਾਂ। ਬਾਈਕ ਚੱਕੀਏ, ਲਾਡੋ ਰਾਣੀ, ਆਪਾਂ ਚੱਲੀਏ ਘਰ, ਹਾਲੇ ਇੱਕ ਜਗ੍ਹਾ ਹੋਰ ਜਾਣਾ ਉੱਥੇ। ਹਾਂਜੀ ਚੱਲੀਏ ਫਿਰ, ਤਿਆਰ ਤਿਆਰ ਖਾਲਸਾ, ਖਾਲਸਾ ਹੁਣ ਗੱਜੇਗਾ ਰੋੜਾ ਤੇ ਭੱਜੇ। ਆ ਕਰੀਏ ਜੈਕਟ ਬੰਨ ਉੱਪਰ ਤੱਕ, ਚਾਬੀ ਕਿੱਥੇ ਬਾਈਕ ਦੀ, ਮੈਨੂੰ ਕਨੈਕਟ ਕਰੋ ਇਹਨੂੰ। ਕੀ ਲਾਵਾਂ? ਹੈਂ, ਲਾਓ ਕਵੀ ਸ਼੍ਰੀ ਦੀ ਲਾਓ, ਗੁਰੂ ਨਾਨਕ ਦਲ, ਵਧੀਆ ਆਪਣਾ ਨਜ਼ਾਰੇ ਆ। ਆ ਜਾਓ, ਅਕਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਕਿਲੇ ਨੂੰ ਹੌਜਾ ਆਣ ਕੇ ਘੇਰਿਆ ਇਹਨਾਂ ਦੇ ਨਾਲ ਰਹੀ ਅਕਾਲ, ਗੱਜ ਕੇ ਜੇ ਕਰੇ ਕੇ ਜਾਵੇ ਨਿਹਾਲੋ ਜਾਵੇ ਭਾਈ ਧਰਮ ਸਿੰਘ ਜੀ ਨੂੰ ਭਾਵੇ ਅਕਾਲ। ਹਾਰ ਵੀ ਚੰਗੇ ਆ, ਹਾਰ ਚੁੱਕੇ ਪਰਬਤੀ ਕਈ ਦਫਾ, ਬਣ ਗਿਆ ਕੰਮ ਕਸੂਤ ਤੇ ਆ ਵੀ ਜਗ੍ਹਾ ਸਾਰੀ ਹੈ ਨਾ ਜਿਹੜੀ ਇਹ ਪੱਥਰ ਲੱਗਾ ਵਾਈਟ ਵਾਈਟ, ਆ ਵੀ ਗੁਰੂ ਘਰ ਦੀ ਜਗ੍ਹਾ ਸਾਰੀ, ਇੱਥੇ ਸਰੋਵਰ ਵੀ ਬਣਿਆ ਹੋਇਆ ਅੰਦਰ, ਤੇ ਉਹ ਬੰਦ ਰਹਿੰਦਾ ਜ਼ਿਆਦਾਤਰ, ਜਦੋਂ ਇੱਥੇ ਜੋੜ ਮੇਲਾ ਹੁੰਦਾ ਤਾਂ ਉਹ ਖੋਲਦੇ ਆ। ਹਾਂਜੀ, ਬਹੁਤ ਦੇਰ ਬਾਈਕ ਚਲਾਉਣ ਤੋਂ ਬਾਅਦ ਅਸੀਂ ਰੁਕ ਗਏ ਹਾਂ ਇੱਕ ਢਾਬੇ ਤੇ, ਢਾਬੇ ਦਾ ਨਾਮ ਹੈ ਜੀ ਝਿਲਮਿਲ ਦਾ ਢਾਬਾ। ਇਹ ਪੰਜਾਬ ਵਾਲਾ ਝਿਲਮਿਲ ਦਾ ਢਾਬਾ ਨਹੀਂ, ਇਹ ਹੈਗਾ ਯੂਪੀ ਦਾ ਝਿਲਮਿਲ ਦਾ ਢਾਬਾ। ਤੇ ਕਾਫੀ ਪੀਣੀ ਹੈ ਕਿਉਂਕਿ ਥੋੜੀ ਅੱਖਾਂ ਬੰਦ ਹੋ ਰਹੀਆਂ ਹੁਣ। ਆਪਾਂ ਲੱਗੇ ਸੀਗੇ ਉੱਥੇ ਸੌਣ, ਪਰ ਅਸੀਂ ਸੋਏ ਨਹੀਂ, ਥੋੜੀ ਦੇਰ 5 ਮਿੰਟ ਕੁ ਬੈਠੇ, ਮੈਂ ਕਿਹਾ ਤੁਰੀਏ ਕਿਉਂਕਿ ਨਾ ਮੌਸਮ ਬਹੁਤ ਵਧੀਆ ਹੋਇਆ ਪਿਆ, ਧੁੱਪ ਨਿਕਲੀ ਪਈ ਹੈ ਤੇ ਧੁੱਪ ਵਿੱਚ ਹੀ ਘਰ ਪਹੁੰਚ ਜਾਈਏ ਜ਼ਿਆਦਾ ਵਧੀਆ, ਨਹੀਂ ਤਾਂ ਸਵੇਰ ਵਾਂਗੂ ਹੋ ਜਾਏਗੀ ਠੰਡ, ਔਰ ਅਗਰ ਠੰਡ ਹੋ ਗਈ ਫਿਰ ਸਾਡੇ ਤੋਂ ਬਾਈਕ ਨਹੀਂ ਚੱਲਣੀ। ਕਿਉਂ ਬਾਬਾ ਜੀ, ਦਈਏ ਆਰਡਰ, ਦਈਏ ਅਸੀਂ ਕਾਫੀ ਪੀਂਦੇ ਹਾਂ ਅਤੇ ਕਾਫੀ ਪੀ ਕੇ ਫਿਰ ਚੱਲਦੇ ਹਾਂ। ਠੀਕ ਹੈ ਜੀ, ਠੀਕ ਹੋ ਫਿਰ। ਲਓ ਜੀ, ਆ ਖੜੀ ਆਪਣੀ ਲਾਡੋ, ਲਾਡੋ ਹੋ ਗਈ ਸਾਡੀ ਗੰਦੀ ਬਹੁਤ ਜ਼ਿਆਦਾ। ਅਤੇ ਇੱਕ ਚੀਜ਼ ਆਪਾਂ ਤੁਹਾਨੂੰ ਦਿਖਾ ਦਈਏ, ਇਹ ਸਾਡਾ ਮੋਬਾਈਲ ਹੋਲਡਰ ਸੀਗਾ ਅਤੇ ਆਹ ਟੁੱਟ ਗਿਆ, ਵਿੱਚ ਨਾ ਗੱਡੇ ਬੜੇ ਆਏ ਯੂਪੀ ਦੇ ਅੰਦਰ ਮੇਰਠ ਦੇ ਕੋਲ, ਅਤੇ ਆਹ ਠੁੱਕ ਠੁੱਕ ਜੀ ਹੋਈ, ਇਹ ਪਤਾ ਨਹੀਂ ਕੀ ਹੁਣ ਨਿਕਲ ਗਿਆ ਕੀ ਹੋਇਆ, ਕਰਾਂਗੇ ਕੋਈ ਜੁਗਾੜ, ਇਹਨੂੰ ਵਾਪਸੀ ਲਾਵਾਂਗੇ, ਬੜਾ ਕੰਮ ਆਉਂਦਾ ਕਿਉਂਕਿ ਸਾਡਾ ਆਹ ਲੱਗ ਜਾਂਦਾ ਮਿਊਜ਼ਿਕ ਸਿਸਟਮ ਜਿਹਾ, ਇਹ ਆਰਾਮ ਨਾਲ ਕੀਰਤਨ ਸੁਣਦੇ ਹੋਏ ਕਥਾ ਸੁਣਦੇ ਹੋਏ ਜਾਂਦੇ ਹਾਂ ਆਪਾਂ, ਇਹ ਕਰਨਾ ਪਏਗਾ ਜੁਗਾੜ, ਹੋ ਜਾਏਗਾ ਪਤਾ ਨਹੀਂ ਕੀ ਹੈ ਸਾਰਾ। ਜਦੋਂ ਜਿੱਥੇ ਜਾਓ ਕੋਈ ਨਾ ਕੋਈ ਨੁਕਸਾਨ, ਕੋਈ ਨਾ ਕੋਈ ਨੁਕਸਾਨ ਹੋ ਹੀ ਜਾਂਦਾ, ਅਤੇ ਕੋਈ ਨਾ ਕਰ ਲਾਂਗੇ ਇਹਨੂੰ, ਇਹਨੂੰ ਫੜ ਕੇ ਰੱਖੋ ਆਪਣੇ ਕੋਲ ਹੀ, ਜੇਬ 'ਚ ਪਾ ਲਓ। ਅਤੇ ਆ ਜਾਂਦਾ ਜੀ ਰਸਤਾ ਮੇਰਠ ਨੂੰ, ਇੱਥੋਂ ਆਪਾਂ ਮੇਰਠ ਗਏ ਸੀਗੇ, ਉਹ ਬੋਰਡ ਲੱਗਾ ਸਾਹਮਣੇ ਦੇਖੋ ਮੇਰਠ ਦਾ, ਮੇਰਠ ਹਰਿਦੁਆਰ ਗਾਜ਼ੀਆਬਾਦ ਅਤੇ ਦਿੱਲੀ, ਦਿੱਲੀ ਨੂੰ ਅਸੀਂ ਜਾ ਰਹੇ। ਉਹ ਭਾਈ, ਉਹ ਭਾਈ, ਓਏ ਹੋਏ ਹੋਏ, ਆਵੇ ਕਿਵੇਂ ਭੱਜੀ ਜਾਂਦਾ ਜੀ, ਉਹ ਤੇਰੀ ਉਹ ਤੇਰੀ ਉਹ ਤੇਰੀ ਉਹ ਤੇਰੀ। ਚਲੋ ਅਸੀਂ ਵੀ ਇੱਥੇ ਹੀ ਜਾਣਾ, ਪਰ ਇਹਦੇ ਪਿੱਛੇ ਨਹੀਂ ਜਾਣਾ, ਪਤਾ ਨਹੀਂ ਕਿੱਥੇ ਨੂੰ ਲੈ ਜਾ ਸਾਨੂੰ ਕੱਚਰ, ਅਸੀਂ ਜਾਣਾ ਦਿੱਲੀ ਨੂੰ ਆਪਣੇ ਘਰ ਨੂੰ। ਕਾਫੀ ਦੇ ਦਿਓ ਬਸ, ਛੋੜੋ ਰਹਿਣ ਦਿਓ, ਕੋਈ ਨਹੀਂ ਜਾਏਂਗੇ, ਕਾਫੀ ਪੀ ਗਈ। ਚਲੋ ਜੀ, ਆ ਗਈ ਕਾਫੀ, ਕਾਫੀ ਡੇ, ਪਤਾ ਨਹੀਂ ਹੁਣ ਚੇਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਕਾਫੀ ਪੀਂਦੇ ਹਾਂ ਗਰਮ ਗਰਮ, ਤਾਂ ਥੋੜ੍ਹੀ ਜਿਹੀ ਗਰਮੀ ਆਪਣੇ ਅੰਦਰ ਲਿਆਉਂਦੇ ਹਾਂ, ਫਿਰ ਚੱਲਦੇ ਹਾਂ। ਚਲੋ ਜੀ, ਮਿਲਦੇ ਹਾਂ ਹੁਣ ਤੁਹਾਨੂੰ ਰਸਤੇ ਜੋ ਕਿ ਭਈਆ, ਬਾਏ ਬਾਏ। ਚਲੋ ਦਿੱਲੀ, ਮਾਰੋ ਕੱਪੜਾ ਮਾਰੋ, ਸਵੇਰ ਤੋਂ ਖੜੀ ਹੈ ਵਿਚਾਰੀ, ਆਈਓ ਮੂੰਹ ਤੇ ਬੰਨ ਲੈਂਦੇ ਹੋ, ਆਈਓ ਕੱਪੜਾ ਮਾਰ ਲੈਂਦੇ ਹੋ, ਤੁਸੀਂ ਵੀ ਸਹੀ ਹੋ ਵੈਸੇ ਯਾਰ। ਲਾਡੋ ਨੂੰ ਜਗ੍ਹਾ ਦਿਓ, ਲਾਡੋ ਨੂੰ ਜਗ੍ਹਾ ਦਿਓ, ਬਾਦਸ਼ਾਹ ਜੀ ਕਿਰਪਾ ਆਪ ਜੀ ਕੀ। ਆ ਗਿਆ ਜੀ ਉੱਪਰ,
ਹੈਲੋ ਖੋਲੋ ਗੇਟ ਬਾਈ ਥੱਕ ਥਕਾ ਕੇ ਆ ਗਏ ਹਾਂ ਮਾਲਾ ਹੀ ਮਿੱਟੀ ਮਿੱਟੀ ਹੋਇਆ ਪਿਆ ਸਾਰਾ ਜੈਕਟ ਦੇਖੋ ਚਿੱਟੀ ਹੋਈ ਪਈ ਹੈ ਸਾਰੀ ਹੈਲੋ ਖੋਲੋ ਬਾਈ ਗੇਟ मैं कुछ भी नहीं लिया मैं आ गया शुक्र बनाओ ठीक है पता कि ठंड थी राती बहुत ज्यादा सवेरे कुछ नहीं है ते मेरा माइक है आ जा वीडियो की किधर जा रही है प्रताप कह रही है मैं जा रही हूँ कितने जा रही है देखा जरा मैं भी देखा कितने जा रही है दस कितने जा रही है चल फिर मैं वीडियो फतेह कर रहा हूँ देख ला वीडियो आ जा फटाफट आ जा ये जी नाराज प्रताप कहती है पापा कुछ लेके नहीं आए मैं हूँ तुम्हें तो पता ही है गुरुद्वारे गया सीगा तो की लेके आंदा आजा फिर आजा आजा वो डंडा लेके आ गई ओ तेरी नहीं पापा ने डंडा मार दिया ना गंदी बात चल आजा ते हुण आपां करांगे जी आराम मैं ते मुंह धोवां थोड़ा गर्म पानी लगा दिओ यार अखां ना दर्द हो रही ने एक ते ठंड उपरों मिट्टी इन्नी सी यूपी च तां मिट्टी ज़्यादा ही हुंदी है ते अज दा व्लॉग तुहानूं किदां दा लग्गिया असीं गए सीगे जी हस्तनापुर भाई धर्म सिंह जी दे जन्म स्थान ते ਅਤੇ ਦਰਸ਼ਨ ਮੇਲੇ ਕਰਕੇ ਆਏ ਹਾਂ ਮੈਂ ਪਹਿਲੇ ਵੀ ਗਿਆ ਹੋਇਆ ਗੋਗੀ ਬਾਈ ਪਹਿਲੀ ਵਾਰ ਗਿਆ ਸੀਗਾ ਉਹਨੂੰ ਬਹੁਤ ਵਧੀਆ ਲੱਗਿਆ ਔਰ ਕਹਿੰਦਾ ਭਾਅ ਜੀ ਵਧੀਆ ਦਰਸ਼ਨ ਵੀ ਹੋ ਗਏ ਹੈ ਨਾ ਖੁੱਲ੍ਹੇ ਦਰਸ਼ਨ ਮਹਾਰਾਜ ਦੀ ਕਿਰਪਾ ਸਦਕਾ ਕਰਕੇ ਆਏ ਤਾਂ ਹੁਣ ਤੁਹਾਨੂੰ ਮਿਲਾਂਗੇ ਆਪਾਂ ਇੱਦਾਂ ਹੀ ਨਵੀਂ ਵੀਡੀਓ ਵਿੱਚ ਨਵੇਂ ਰਾਹ 'ਤੇ ਇੱਦਾਂ ਹੀ ਵੀਡੀਓ ਦੇਖਦੇ ਰਿਹਾ ਕਰੋ ਸਬਸਕ੍ਰਾਈਬ ਕਰ ਦਿਉ ਚੈਨਲ ਹਾਲੇ ਤੱਕ ਜਿਹਨੇ ਨਹੀਂ ਕੀਤਾ ਬਾਕੀ ਲਾਈਕ ਸ਼ੇਅਰ ਤਾਂ ਤੁਸੀਂ ਕਰ ਹੀ ਦਿੰਦੇ ਹੋ ਬਾਕੀ ਕਮੈਂਟ ਜ਼ਰੂਰ ਕਰਿਆ ਕਰੋ ਕਮੈਂਟ ਤੁਸੀਂ ਕਿਸੇ ਵੀਡੀਓ 'ਤੇ ਕਰ ਦਿੰਦੇ ਹੋ ਕਿਸੇ 'ਤੇ ਨਹੀਂ ਕਰਦੇ ਕਰਿਆ ਕਰੋ ਹਰ ਵੀਡੀਓ 'ਤੇ ਠੀਕ ਹੈ ਭਾਵੇਂ ਅੱਛੀ ਲੱਗੇ ਭਾਵੇਂ ਬੁਰੀ ਲੱਗੇ ਉਹ ਬੁਰਾ ਕਮੈਂਟ ਕਰੋ ਭਾਵੇਂ ਅੱਛਾ ਕਮੈਂਟ ਕਰੋ ਪਰ ਕਮੈਂਟ ਜ਼ਰੂਰ ਕਰਿਆ ਕਰੋ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਵਿੱਚ ਓਕੇ ਫਿਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।